वेखो थला लगा बिल्कुल दोवें बंदे थले लगा सी हुण ये चीज़ चैक कराया करो जरूर वेखो बिल्कुल थले लगा सी हुण थले टेंपरेचर ये सीमन है ABS ट्रेंडो बोलिया जोड़ा ABS का वह सीमन है जी ये आ गां अपनी वेख में लगे लाउन ट्रेंडो ABS ABS अरमंदा अरमडा दो मंथ की है फीमेल वछी अपना ही सीमन लगा भी सारिया गबन जा रही ने लै बाबे वा दो गाइया बन गया रात रात कोई तो एक आ बैठी मैडम तो एक आ बजी है ये रात पता नहीं इन्हें बेचार के कौन बन गया इतने तो की बंदा करूगा दसोगे हम इतनी ठंड च बैठिया तो आ हाल है लोगों का हूँ डांगा ही खानिया तो उदो कही कि डॉक्टर कोई लवा लो जोर जार माड़ा जा कि सलाह मछरा ले लो कि बन बुन जाए तो आ दो छड गया कोई तो जे कोई चाह माणिया तो इन्हों खट सकता वीर है ना तो नहीं तो इन्हें डांगा खानी इतने धक्के धुके बेचारे बनी है तो है नहीं उदा पर पता नहीं किड़ा बन गया वेला टिकाणा टिकाणा की किए घर ही छड गया यार कोई आवे इदा के कम करते लोग तो थोड़ा ध्यान दे दिया करो यार इन्होंने चीज़ों वाल इन्होंने बेचारिया ने डांगा ही खानी ना बनिया हो ना दुध आ हाल हों गाइया का बेचारिया का बाद सत श्रीकाल सारे भरावान अपन ठीक ठाक सारे वीर अपनी एक साहीवाल की वैड आ वैड़ी है वैड़ी कह दी आ चार साल के लागे जागे यदि उम्र हो चली है मतलब काफ़ी बारी इनू यदी ई आई हुई अगे घट्टो घट्ट 12-13 बारी यदि ई आई हुई है मेरे तो पहला तो चलो वो कृपा ना गुरु रामदास जी ने दवाई की इनू तो मेरे हिसाब न किलो आप बॉर्डर जा रहे CRS तो ई आई की दो दिन मैं यदि तो अज हूँ चैक की है तो वो मेयर नाल चैक पास हो गई है घट्टो घट्ट 12-13 बारी ई आई यदि पहले हो चुकी है तो बाकी आप भाजी होना गल करते हैं ठीक है ना कि चर हो गया कि बारी टीके टूके लगे दस दें तुम सारी गल तो बाकी है कि मेयर हो गई चैक कर ली है तो बड़ी कृपा वो गुरु रामदास की कि इदा के रिकॉर्ड टुटते जो चर बाद मज़ा आता वा वधिया लगता वा एक खुशी होंगी आ तो ताडे तक ता ही मतलब तुम दिखाने मन करता वा कि आप एक चंगा काम किया वधिया किया इन सपोर्ट करया करो शेयर करया करो क्योंकि इदा होर का भी भला हो जाए तो मेरे ना कनैक्ट कर सके तो नंबर तो चलो कमेंटा चुनाव मिल ही जाना अपना चलो बाकी भाजी होना ना गल करते हैं किन्ना चिर हो गया किन्ना चिर नहीं तो हाँ जी सत श्रीकाल सारे सत श्रीकाल भाजी हाँ जी भाजी कितनी बारी इनू आपां टीके लवाए पहला भला आपां डॉक्टर साहब अं तो 12-13 बारी अं कुछ कर चुके हैं हाँ जी हाँ जी अं मतलब नेड़े तेड़े कोई डॉक्टर साहब कोई जो चंगे कहें अपने आप न सारे अं ट्राई करवा चुके हैं हाँ जी हाँ जी सारी गल दिल की दसो कोई चक्कर नहीं मतलब कि सच्चाई पता लगनी चाहिए है जो भी रियलिटी है चीज ਦੇ ਵਿੱਚ ਆਪਾਂ ਕਿਹੜਾ ਲੋਕਾਂ ਵਾਂਗੂ ਮਤਲਬ ਗੁਮਰਾਹ ਨਹੀਂ ਅਸੀਂ ਡਰੈਸ ਦਵਾਂਗੇ ਤੁਹਾਨੂੰ ਤੁਸੀਂ ਆ ਕੇ ਚੈੱਕ ਕਰ ਸਕਦੇ ਪੁੱਛ ਸਕਦੇ ਹਾਂ ਹੁਣ ਅੱਜ ਆਪਾਂ ਚੈੱਕ 3 ਮਹੀਨਿਆਂ ਦੀ ਕੀਤੀ ਹੈ ਤੇ ਬੜਾ ਵਧੀਆ ਖੁਸ਼ੀ ਹੋਈ ਘੱਟੋ ਘੱਟ 13 ਵਾਰੀ ਇਹਨੂੰ ਟੀਕੇ ਲੱਗ ਚੁੱਕੇ ਨੇ ਇਹ ਵੈੜੀ ਨੂੰ ਵੀ ਤੇ ਆ ਬਾਅਦ ਦੇ ਵਿੱਚ 14ਵਾਂ ਮੇਰਾ ਸਮਝ ਲਿਓ ਤਾਂ ਜਾ ਗਾ ਗੱਭਣ ਹੋ ਚੁੱਕੀ ਆ ਬਾਕੀ ਦੱਸ ਵੀਰ ਜੀ ਇਹ ਵੀ ਆ ਸੜ ਚੁੱਕੀ ਹੈ ਮਤਲਬ ਇਹ ਮੁਸ਼ਕਲ ਆ ਹੁਣ ਹਾਂਜੀ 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 ਇਹ ਤਾਂ ਡਾਕਟਰ ਸਾਹਿਬ ਮਿਲ ਪਏ ਤੇ ਕਹਿੰਦੇ ਵੀ ਤੁਸੀਂ ਬਿਲਕੁਲ ਤੁਹਾਨੂੰ 100% ਗਾਰੰਟੀ ਆ ਕੋਈ ਗੱਲ ਨਹੀਂ ਅਸੀਂ ਕੰਮ ਹੀ ਵਧੀਆ ਕਰਦੇ ਹਾਂਜੀ ਹਾਂਜੀ ਇਹ ਆ ਵੀ ਮਤਲਬ ਇਹ ਆ ਵੀ ਕੋਈ ਖਰਚਾ ਕੋਈ ਜ਼ਿਆਦਾ ਵਾਲੀ ਗੱਲ ਵੀ ਨਹੀਂ ਹੈਗੀ ਬਿਲਕੁਲ ਆਸਾਨ ਜਿਹਾ ਕੰਮ ਹੈਗਾ ਸੌਖਾ ਹੀ ਆ ਹਾਂ ਹਾਂਜੀ ਹਾਂਜੀ ਤੇ ਤੁਸੀਂ ਮਤਲਬ ਕਿਸੇ ਕਿਸਮ ਦੀ ਪ੍ਰੋਬਲਮ ਹੁੰਦੀ ਆ ਡਾਕਟਰ ਸਾਹਿਬ ਨੂੰ ਮਿਲੋ ਹਾਂਜੀ ਹਾਂਜੀ ਠੀਕ ਹੈ ਤੇ ਇਹ ਇਹਨਾਂ ਦਾ ਐਡਰੈਸ ਤਾਂ ਤੁਹਾਨੂੰ ਪਤਾ ਹੀ ਨੰਬਰ ਦਾ ਵੀ ਤੁਹਾਨੂੰ ਪਤਾ ਹੋਏਗਾ ਹਾਂਜੀ ਹਾਂਜੀ ਮਤਲਬ ਅਸੀਂ ਤੇ ਚਾਹੁੰਦੇ ਅਸੀਂ ਚਾਹੁੰਦੇ ਬਾਕੀ ਇਹ ਦੱਸੋ ਰਿਐਲਿਟੀ ਹੈ ਨਾ ਬਿਲਕੁਲ ਇਹ ਚੀਜ਼ ਦੇ ਮਗਰ ਵੇਖ ਲਓ ਮੈਂ ਇੱਕੋ ਵਾਰੀ ਇਹਨੂੰ ਟੀਕਾ ਭਰਿਆ ਕਿੰਨੇ ਆਪਾਂ ਟੀਕੇ ਲਾਏ ਅੱਗੇ ਉਹਦੀ ਕਿਰਪਾ ਨਾਲ ਗੁਰੂ ਰਾਮਦਾਸ ਦੀ ਨਾਲ ਅੱਜ ਗੱਬਰ ਨਿਕਲੀ ਆ ਇਹ ਤਾਂ ਤੁਸੀਂ ਮਤਲਬ ਪਹਿਲੇ ਜੋ ਟੀਕਾ ਲਾਇਆ ਸੀ ਉਦੋਂ 100% ਗਾਰੰਟੀ ਦੇ ਦਿੱਤੀ ਨਹੀਂ ਚਲੋ ਪਤਾ ਲੱਗ ਜਾਂਦਾ ਨਾ ਆਪਣੇ ਕੰਮ ਤੇ ਯਕੀਨ ਵਿਸ਼ਵਾਸ ਆ ਤੇ ਚਲੋ ਇੰਨਾ ਹੀ ਬੜਾ ਵਾ ਖੁਸ਼ੀ ਹੋਈ ਆ ਚਿਰਾਂ ਬਾਅਦ ਜੋ ਜਾਨਵਰ ਬਣਦਾ ਰਿਕਾਰਡ ਟੁੱਟਦਾ ਵਾ ਤਾਂ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ ਸਾਡੇ ਬਾਰੇ ਕਿੱਦਾਂ ਸਾਡਾ ਕੰਮ ਕਾਰ ਕਿੱਦਾਂ ਲੱਗਦਾ ਤੁਹਾਨੂੰ ਕਿਵੇਂ ਆ
ਦੇਖੋ ਜੀ ਅਸੀਂ ਤੇ ਬਹੁਤ ਧੰਨਵਾਦ ਦਿੰਨੇ ਆ ਡਾਕਟਰ ਸਾਹਿਬ ਦਾ। ਹਾਂਜੀ ਕਿੱਥੇ 13 ਵਾਰੀ 14 ਵਾਰੀ ਟੀਕੇ ਲੱਗ ਚੁੱਕੇ ਨੇ, ਫਿਰ ਜਾ ਕੇ ਮਤਲਬ ਇਹ ਗੱਭਣ ਹੋਈ ਹੈ, ਤੇ ਮੰਨ ਲਓ ਨਾ ਹੁੰਦੀ 2-4 ਵਾਰੀ, ਫਿਰ ਇਹਦਾ ਅਖੀਰ ਉੱਥੇ ਵੇਖੋ ਕਿਦੇ ਘਰ ਦੋ ਫਿਰ ਬਣ ਗਿਆ ਕੋਈ, ਤੇ ਲੋਕੀ ਇਹੋ ਕੰਮ ਕਰਨ ਪਿੱਛੋਂ ਉਹਦਾ ਇਲਾਜ ਕਰਾਉਣ ਪਿੱਛੋਂ ਉਹ ਪਾਊਡਰ ਕਿਲੋ ਖਵਾਉਣ ਪਿੱਛੇ ਹੈ ਨਾ ਇਹ ਚੀਜ਼ ਨੂੰ ਰਹਿਣ ਦਿੰਦੇ ਨੇ। ਅਤੇ ਇਹ ਤੁਹਾਡੇ ਸਾਹਮਣੇ ਰਿਜ਼ਲਟ ਆ, ਇੱਦਾਂ ਨਾ ਕਰਿਆ ਕਰੋ, ਸਾਡੇ ਨਾਲ ਕਨੈਕਟ ਕਰ ਸਕਦੇ ਹੋ ਤੁਸੀਂ, ਮੇਰਾ ਨੰਬਰ ਤੁਹਾਨੂੰ ਕਮੈਂਟ ਦੇ ਵਿੱਚ ਮਿਲ ਜੂਗਾ, ਅਤੇ ਜਿੰਨੇ ਕਿਉਂਕਿ ਸਾਡੀ ਸੇਵਾ ਲਾਈ ਆ ਉਹ ਗੁਰੂ ਰਾਮਦਾਸ ਨੇ, ਅਤੇ ਆਪਾਂ ਸੇਵਾ ਕਰਦੇ ਰਹਿਣਾ ਵਾ, ਅਤੇ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ, ਠੀਕ ਹੈ ਨਾ। ਬਾਕੀ ਤੁਸੀਂ ਭਾਅ ਜੀ ਹੋਣਾਂ ਕੋਲ ਸੁਣ ਹੀ ਲਈ ਆ ਗੱਲ, ਹੈ ਨਾ, ਇਹ ਇਹਨਾਂ ਦੀ ਵਿਆਹੀ ਹੈ ਅਤੇ ਇੰਨਾ ਚਿਰ ਹੋ ਗਿਆ ਇਹ ਚੀਜ਼ ਨੂੰ, ਕਿਉਂਕਿ ਬਿਆਨ ਆਪਣੇ ਮੂੰਹੋਂ ਵੀ ਗੱਲ ਚੰਗੀ ਨਹੀਂ ਲੱਗਦੀ, ਅਤੇ ਜਦੋਂ ਕਿਸੇ ਕੋਲੋਂ ਆਪਾਂ ਹੈ ਨਾ ਬਿਆਨ ਲੈ ਲੈਂਦੇ, ਇਹ ਤੋਂ ਵੱਧ ਰਿਐਲਿਟੀ ਕੀ ਹੋ ਸਕਦੀ, ਹੋਰ ਦੱਸੋ ਮੈਨੂੰ। ਸਪੋਰਟ ਕਰਿਆ ਕਰੋ ਯਾਰ ਮੇਰੇ ਵੀਰ, ਲਾਈਕ ਲੂਕ ਕਰ ਦਿਆ ਕਰੋ, ਅਤੇ ਨਾਲੇ ਮੇਰੇ ਭਰਾ ਇਹ ਦੱਸਿਓ ਕਿ ਲਾਈਵ ਆਇਆ ਕਰੀਏ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰੀ, ਕਿਵੇਂ ਲੱਗੂਗਾ ਤੁਹਾਨੂੰ? ਚਲੋ ਲਾਈਵ ਇਹ ਹੈ ਕਿ ਸਵਾਲ ਜਵਾਬ ਜਿਹੜੇ ਲਾਈਵ ਹੁੰਦੇ ਰਹਿੰਦੇ ਆ, ਹੈ ਨਾ, ਗੱਲਾਂ ਬਾਤਾਂ ਤੁਸੀਂ ਵੀ ਜੋ ਤੁਹਾਡੇ ਮਨ 'ਚ ਵੀ ਜੋ ਹੋਊਗਾ ਤੁਸੀਂ ਮੇਰੇ ਕੋਲ ਪੁੱਛ ਸਕਦੇ ਹੋ, ਕੋਈ ਸਵਾਲ ਜਵਾਬ ਕੋਈ ਵੀ ਕਿਸੇ ਮੁੱਦੇ 'ਤੇ ਵੀ, ਅਤੇ ਸਪੋਰਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਅਤੇ ਕਿਉਂਕਿ ਇੱਦਾਂ ਦੇ ਕੰਮ ਆਸਾਨ ਨਹੀਂ ਹੁੰਦੇ, ਜਦੋਂ ਮਤਲਬ 2 ਸਾਲ ਬਾਅਦ ਜਾ ਕੇ, 1.5-2 ਸਾਲ ਬਾਅਦ ਇੰਨੇ ਟੀਕੇ ਲੱਗਣ ਤੋਂ ਬਾਅਦ ਇਹ ਕੰਮ ਹੋਣਾ, ਇਹ ਕਿਰਪਾ 'ਤੇ ਹੁੰਦਾ ਵਾ, ਜੇ ਕਿਰਪਾ ਹੁੰਦੀ ਹੈ ਨਾ ਉਹਦੀ, ਜਦੋਂ ਉਹਦਾ ਹੱਥ ਹੁੰਦਾ ਵਾ ਸਿਰ ਦੇ ਉੱਤੇ, ਤਾਂ ਫਿਰ ਹੀ ਇਹ ਕੰਮ ਹੁੰਦਾ ਹੁੰਦਾ ਵਾ, ਅਤੇ ਕਰਕੇ ਬੜਾ ਵਧੀਆ ਲੱਗਦਾ। ਇੱਕ ਅੱਧੀ ਵੀਡੀਓ ਫਿਰ ਇੱਕ ਅੱਧੇ ਦਿਨ ਤੱਕ ਆਉਣ ਵਾਲੀ ਆ, ਉਹ ਵੀ 2 ਸਾਲ ਬਾਅਦ ਗਾਂ ਬਣਨੀ ਆ, ਉਹ ਵੀ ਆਪਾਂ ਬਿਆਨ ਲਵਾਂਗੇ, ਚਲੋ ਭਾਅ ਜੀ ਹੋਣਾਂ ਦੇ, ਹੈ ਨਾ। ਅਤੇ ਬਾਕੀ ਦੱਸਿਆ ਕਰੋ ਮੇਰੇ ਭਰਾ, ਜੋ ਵੀ ਕਮੈਂਟ ਸਵਾਲ ਜਵਾਬ ਤੁਸੀਂ ਵੇਖ ਆਪਣਾ ਕਰ ਦਿਆ ਕਰੋ ਕਮੈਂਟ ਦੇ ਵਿੱਚ। ਬਾਕੀ ਦੂਜੀ ਗੱਲ ਇਹ ਹੈ ਕਿ ਵੇਖਿਓ ਵੀਡੀਓ ਗਾਵਾਂ ਕਿੱਦਾਂ ਛੱਡੀਆਂ ਲੋਕਾਂ ਨੇ, ਉਹਨਾਂ ਡਾਂਗਾਂ ਖਾਣੀਆਂ, ਤਾਂ ਕੋਈ ਮਤਲਬ ਹਾਲ ਨਹੀਂ ਹੁੰਦਾ ਹੈ ਨਾ। ਅਤੇ ਇਹ ਕਰਕੇ ਜਦੋਂ ਜਾਨਵਰ ਕਿਸੇ ਬੰਨੇ ਲੱਗ ਜਾਂਦਾ ਵਾ, ਉਹਦੇ ਨਾਲ ਦਾ ਮਰਿਆ ਕੋਈ ਨਹੀਂ, ਜਾਨਵਰਾਂ ਦੀ ਜਾਨ ਬਚਦੀ ਆ, ਕੋਈ ਮਾੜੀ ਕੰਮ ਨਹੀਂ, ਸਾਡੀ ਸੇਵਾ ਲਾਈ ਆ ਉਹਨੇ, ਸੇਵਾ ਮੈਂ ਕਰਦੇ ਰਹਿਣਾ, ਰੋਕ ਨਹੀਂ ਸਕਦਾ ਕੋਈ ਵੀ, ਰਿਕਾਰਡ ਟੁੱਟਦੇ ਰਹਿਣਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸ਼ੇਅਰ ਕਰਿਓ ਵੀਡੀਓ ਆਪਣੀ ਜ਼ਰੂਰ।